ਮੇਰੇ ਅਧਿਆਪਕ ਲਈ ਇੱਕ ਸਬਕ। ਮੈਂ ਰਾਮੇਸ਼ਵਰਮ ਸ਼ਿਵ ਮੰਦਿਰ ਲਈ ਮਸ਼ਹੂਰ ਸ਼ਹਿਰ ਦੀ ਮਸਜਿਦ ਵਾਲੀ ਗਲੀ ਵਿੱਚ ਰਹਿੰਦਾ ਸੀ। ਹਰ ਸ਼ਾਮ ਮਸਜਿਦ ਤੋਂ ਘਰ ਜਾਂਦੇ ਸਮੇਂ ਮੈਂ ਮੰਦਿਰ ਦੇ ਕੋਲ ਰੁਕਿਆ ਕਰਦਾ ਸੀ। ਮੈਂ ਹਮੇਸ਼ਾ ਇੱਥੇ ਇੱਕ ਅਜਨਬੀ ਵਰਗਾ ਮਹਿਸੂਸ ਕਰਦਾ ਸੀ, ਕਿਉਂਕਿ ਮੰਦਿਰ ਜਾਣ ਵਾਲੇ ਲੋਕ ਮੈਨੂੰ ਸ਼ੱਕ ਭਰੀਆਂ ਨਜ਼ਰਾਂ ਨਾਲ ਦੇਖਦੇ ਸਨ। ਉਹਨਾਂ ਨੂੰ ਸ਼ਾਇਦ ਹੈਰਾਨੀ ਹੁੰਦੀ ਸੀ ਕਿ ਇੱਕ ਮੁਸਲਮਾਨ ਲੜਕਾ ਇੱਕ ਮੰਦਿਰ ਦੇ ਸਾਹਮਣੇ ਕੀ ਕਰ ਰਿਹਾ ਸੀ। ਸੱਚਾਈ ਇਹ ਸੀ ਕਿ ਮੈਨੂੰ ਮੰਤਰਾਂ ਦਾ ਸੁਰੀਲਾ ਜਾਪ ਸੁਣਨਾ ਬਹੁਤ ਪਸੰਦ ਸੀ। ਹਾਲਾਂਕਿ ਮੈਨੂੰ ਕਦੇ ਵੀ ਇਹਨਾਂ ਦਾ ਇੱਕ ਸ਼ਬਦ ਤੱਕ ਸਮਝ ਨਹੀਂ ਆਇਆ। ਉਹਨਾਂ ਵਿੱਚ ਅਜੀਬ ਜਾਦੂ ਸੀ। ਬੇਸ਼ੱਕ ਕੋਈ ਹੋਰ ਚੀਜ਼ ਮੈਨੂੰ ਉੱਥੇ ਲੈ ਕੇ ਗਈ ਸੀ। ਮੇਰਾ ਸਭ ਤੋਂ ਚੰਗਾ ਮਿੱਤਰ ਰਾਮਾਨੰਦ ਸ਼ਾਸਤਰੀ ਮੁੱਖ ਪੁਜਾਰੀ ਦਾ ਪੁੱਤਰ ਸੀ। ਉਹ ਇਸ ਵੇਲੇ ਮੰਤਰਾਂ ਦਾ ਜਾਪ ਕਰਦਿਆਂ ਆਪਣੇ ਪਿਤਾ ਕੋਲ ਬੈਠਦਾ ਸੀ। ਰਾਮ ਸਮੇਂ-ਸਮੇਂ ਤੇ ਚੋਰੀ-ਚੋਰੀ ਮੁਸਕਰਾਉਂਦਿਆਂ ਮੇਰੇ ਤੇ ਝਾਤੀ ਮਾਰਦਾ ਸੀ। ਸਕੂਲ ਵਿੱਚ ਮੈਂ ਅਤੇ ਰਾਮ ਹਮੇਸ਼ਾ ਆਪਣੀ ਜਮਾਤ ਦੇ ਪਹਿਲੇ ਬੈਂਚ ਤੇ ਬੈਠਦੇ ਸੀ। ਅਸੀਂ ਭਰਾਵਾਂ ਵਰਗੇ ਸੀ। ਹਾਲਾਂਕਿ ਹਿੰਦੂ ਪੁਜਾਰੀ ਦਾ ਪੁੱਤਰ ਹੋਣ ਕਰਕੇ ਉਹ ਇੱਕ ਪਵਿੱਤਰ ਧਾਗਾ ਪਾਇਆ ਕਰਦਾ ਸੀ, ਜਦੋਂ ਕਿ ਮੇਰੀ ਚਿੱਟੀ ਟੋਪੀ ਕਾਰਨ ਮੈਨੂੰ ਮੁਸਲਮਾਨ ਵਜੋਂ ਪਛਾਣਿਆ ਜਾਂਦਾ ਸੀ। ਇੱਕ ਦਿਨ ਜਦੋਂ ਅਸੀਂ 5ਵੀਂ ਜਮਾਤ ਵਿੱਚ ਸੀ, ਸਾਡੀ ਜਮਾਤ ਵਿੱਚ ਇੱਕ ਨਵਾਂ ਅਧਿਆਪਕ ਆਇਆ। ਉਹ ਸਖਤ ਲੱਗ ਰਿਹਾ ਸੀ। ਉਹ ਆਪਣੀ ਹਥੇਲੀ ਤੇ ਆਪਣੀ ਸੋਟੀ ਥਪਥਪਾਉਂਦਿਆਂ ਜਮਾਤ ਦੇ ਵਿੱਚ ਤੁਰਦਾ ਸਾਡੇ ਕੋਲ ਰੁਕ ਗਿਆ। ਤੂੰ ਚਿੱਟੀ ਟੋਪੀ ਵਾਲਿਆ, ਤੇਰੀ ਮੰਦਰ ਦੇ ਪੁਜਾਰੀ ਦੇ ਪੁੱਤਰ ਕੋਲ ਬੈਠਣ ਦੀ ਹਿੰਮਤ ਕਿਵੇਂ ਹੋਈ? ਉਹ ਚੀਕਿਆ। ਆਖਰੀ ਬੈਂਚ ਤੇ ਜਾ ਕੇ ਬੈਠ। ਮੈਨੂੰ ਦੁੱਖ ਹੋਇਆ। ਮੇਰੀਆਂ ਅੱਖਾਂ ਵਿੱਚ ਹੰਝੂਆਂ ਦੇ ਨਾਲ ਮੈਂ ਆਪਣੀਆਂ ਕਿਤਾਬਾਂ ਚੁੱਕੀਆਂ ਅਤੇ ਆਖਰੀ ਕਤਾਰ ਵਿੱਚ ਬੈਠ ਗਿਆ। ਰਾਮ ਅਤੇ ਮੈਂ ਸਕੂਲ ਤੋਂ ਬਾਅਦ ਚੁੱਪਚਾਪ ਰੋਂਦੇ ਰਹੇ। ਅਸੀਂ ਸੋਚਿਆ ਕਿ ਸਾਨੂੰ ਹੁਣ ਦੋਸਤ ਨਹੀਂ ਰਹਿਣ ਦਿੱਤਾ ਜਾਵੇਗਾ। ਜਦੋਂ ਮੈਂ ਉਸ ਦਿਨ ਘਰ ਪਹੁੰਚਿਆ ਤਾਂ ਮੇਰੇ ਪਿਤਾ ਜੀ ਨੇ ਮੈਨੂੰ ਵੇਖਿਆ ਅਤੇ ਪੁੱਛਿਆ, ਕੀ ਤੂੰ ਰੋਇਆ ਸੀ? ਕੀ ਹੋਇਆ ਪੁੱਤਰ? ਮੈਂ ਸਾਰੀ ਘਟਨਾ ਆਪਣੇ ਪਿਤਾ ਜੀ ਨੂੰ ਦੱਸੀ ਅਤੇ ਰਾਮ ਨੇ ਵੀ ਆਪਣੇ ਪਰਿਵਾਰ ਨੂੰ ਇਹ ਗੱਲ ਸੁਣਾਈ। ਅਗਲੀ ਸਵੇਰ ਰਾਮ ਭੱਜਦਾ ਹੋਇਆ ਮੇਰੇ ਘਰ ਆਇਆ ਅਤੇ ਕਿਹਾ, ਪਿਤਾ ਜੀ ਨੇ ਤੈਨੂੰ ਤੁਰੰਤ ਸਾਡੇ ਘਰ ਆਉਣ ਲਈ ਕਿਹਾ ਹੈ। ਘਬਰਾਉਂਦਿਆਂ ਮੈਂ ਸੋਚਿਆ ਕਿ ਕੋਈ ਹੋਰ ਮੁਸੀਬਤ ਵਿੱਚ ਪੈ ਗਿਆ ਹਾਂ। ਅਸੀਂ ਜਲਦੀ ਨਾਲ ਰਾਮ ਦੇ ਘਰ ਗਏ। ਜਦੋਂ ਮੈਂ ਨਵੇਂ ਅਧਿਆਪਕ ਨੂੰ ਉੱਥੇ ਖੜੇ ਵੇਖਿਆ ਤਾਂ ਮੇਰੇ ਦਿਲ ਦੀ ਧੜਕਨ ਰੁਕ ਗਈ। ਸਾਡੀ ਚਰਚਾ ਦੇ ਮੱਦੇਨਜ਼ਰ ਕਲਾਮ ਤੋਂ ਮਾਫੀ ਮੰਗੋ, ਰਾਮ ਦੇ ਪਿਤਾ ਜੀ ਨੇ ਸਖਤੀ ਨਾਲ ਕਿਹਾ। ਜੋ ਮੈਂ ਹੁਣੇ ਸੁਣਿਆ ਸੀ, ਮੈਨੂੰ ਉਸ ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ। ਮੁੱਖ ਪੁਜਾਰੀ ਅਧਿਆਪਕ ਨੂੰ ਮੇਰੇ ਤੋਂ ਮਾਫੀ ਮੰਗਣ ਲਈ ਕਹਿ ਰਿਹਾ ਸੀ। ਕੋਈ ਵੀ ਬੱਚਾ ਰੱਬ ਦੀਆਂ ਨਜ਼ਰਾਂ ਵਿੱਚ ਕਿਸੇ ਦੂਜੇ ਬੱਚੇ ਤੋਂ ਘੱਟ ਨਹੀਂ ਹੁੰਦਾ। ਇੱਕ ਅਧਿਆਪਕ ਹੋਣ ਦੇ ਨਾਤੇ ਤੁਹਾਡਾ ਫਰਜ਼ ਬਣਦਾ ਹੈ ਕਿ ਵੱਖਰੇ ਪਿਛੋਕੜਾਂ ਦੇ ਹੋਣ ਦੇ ਬਾਵਜੂਦ ਵਿਦਿਆਰਥੀਆਂ ਦੀ ਏਕਤਾ ਵਿੱਚ ਰਹਿਣ ਵਿੱਚ ਮਦਦ ਕਰੋ। ਤੁਸੀਂ ਹੁਣ ਇਸ ਸਕੂਲ ਵਿੱਚ ਨਹੀਂ ਪੜ੍ਹਾ ਸਕਦੇ, ਉਹਨਾਂ ਨੇ ਕਿਹਾ। ਸਾਡੇ ਅਧਿਆਪਕ ਨੇ ਮੈਨੂੰ ਤੁਰੰਤ ਉਸ ਨੂੰ ਮਾਫ ਕਰਨ ਲਈ ਕਿਹਾ। ਅਧਿਆਪਕ ਨੇ ਮੈਨੂੰ ਚੱਪੀ ਪਾਈ ਅਤੇ ਕਿਹਾ, ਮੈਨੂੰ ਮਾਫ ਕਰਨਾ ਕਲਾਮ, ਮੈਂ ਅੱਜ ਜ਼ਿੰਦਗੀ ਦਾ ਇੱਕ ਮਹੱਤਵਪੂਰਨ ਸਬਕ ਸਿੱਖਿਆ ਹੈ। ਰਾਮ ਦੇ ਪਿਤਾ ਜੀ ਨੇ ਵੇਖਿਆ ਕਿ ਅਧਿਆਪਕ ਨੂੰ ਆਪਣੇ ਵਤੀਰੇ ਪ੍ਰਤੀ ਦਿਲੋਂ ਅਫਸੋਸ ਸੀ ਅਤੇ ਉਹਨਾਂ ਨੂੰ ਪੜ੍ਹਾਉਣ ਜਾਰੀ ਰੱਖਣ ਦੀ ਆਗਿਆ ਦਿੱਤੀ। ਉਸ ਦਿਨ ਤੋਂ ਮੈਂ ਅਤੇ ਰਾਮ ਮਾਣ ਨਾਲ ਇਕੱਠੇ ਅਗਲੇ ਬੈਂਚ ਤੇ ਬੈਠਦੇ। ਅਸੀਂ ਉਦੋਂ ਤੋਂ ਸਭ ਤੋਂ ਚੰਗੇ ਦੋਸਤ ਰਹੇ।
ਸੁਣੋ, ਇਸ ਵੀਡੀਓ ਨੂੰ ਪਸੰਦ ਅਤੇ ਸਾਂਝੀ ਕਰਨਾ ਨਾ ਭੁੱਲੋ। ਕਿਰਪਾ ਕਰਕੇ ਹੇਠਾਂ ਆਪਣੀ ਟਿੱਪਣੀ ਕਰੋ।